Hello and welcome to NRI TV's new series Brampton Election 2022 Mood of the Voters. I'm Chetan Brahmbhatt, your host. ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਆਦਾਬ। ਜੀ ਹਾਂ, NRI TV ਦੇ ਉੱਤੇ ਅੱਜ ਤੋਂ ਅਸੀਂ ਇੱਕ ਨਵੀਂ ਸੀਰੀਜ਼ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ, ਜਿਹਦਾ ਨਾਮ ਹੈ ਮੂਡ ਆਫ ਦ ਵੋਟਰਸ ਫॉर ਦ ਇਲੈਕਸ਼ਨਸ 2022। ਅੱਜ ਸਾਡੇ ਨਾਲ ਪਹਿਲੇ ਗੈਸਟ ਸਾਡੇ ਵਾਰਡ ਨੰਬਰ 9 ਐਂਡ 10 ਦੇ ਜਿਹੜੇ ਐਗਜ਼ਿਸਟਿੰਗ ਰੀਜਨਲ ਕਾਉਂਸਲਰ ਸ਼੍ਰੀ ਗੁਰਪ੍ਰੀਤ ਜੀ ਢਿੱਲੋਂ ਸਾਡੇ ਨਾਲ ਜੁੜ ਚੁੱਕੇ ਆ, ਤੇ ਅੱਜ ਸਾਰੇ ਰਲ ਕੇ ਉਹਨਾਂ ਦਾ ਸਵਾਗਤ ਕਰੀਏ ਤੇ ਉਹਨਾਂ ਨੂੰ ਆਪਾਂ ਇਲੈਕਸ਼ਨ ਦੇ ਹਵਾਲੇ ਦੇ ਕੁਝ ਕੁਐਸਚਨਸ, ਤੁਹਾਡੇ ਵੋਟਰਸ ਦੇ ਕੁਐਸਚਨਸ, ਸਾਡੇ ਸਟੂਡੀਓ ਵੱਲੋਂ ਕੁਐਸਚਨਸ ਪੁੱਛੀਏ ਤੇ ਉਹਨਾਂ ਦੀ ਰਾਏ ਜਾਣੀਏ। ਤੇ ਗੁਰਪ੍ਰੀਤ ਜੀ, ਵੈਲਕਮ ਟੂ NRI TV's new series Mood of the Voters Election 2022। Thank you ਭਾਜੀ। So the elections are on the way। ਅਕਤੂਬਰ ਦੀ 24 ਤਰੀਕ ਨੂੰ ਜਿਹੜੇ ਇਲੈਕਸ਼ਨਸ ਆ ਰਹੇ ਨੇ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਵੀ ਤਿਆਰੀਆਂ ਕਿਵੇਂ ਆ? ਤਿਆਰੀਆਂ ਵਧੀਆ ਚੱਲ ਰਹੀਆਂ ਨੇ। ਦਫ਼ਤਰ ਅਸੀਂ ਖੋਲ੍ਹ ਲਿਆ 2250 ਯੂਨਿਟ 109 ਬੋਵੇਰ ਡਰਾਈਵ ਈਸਟ। ਇਹ ਜਿਹੜਾ ਨੈਕਸਟ ਡੋਰ ਪਲਾਜ਼ਾ ਆਪਣੇ ਜਿਹੜੇ ਹਸਪੀਟਲ ਹੈ, ਅੱਛਾ, ਸਾਡੇ ਬਹੁਤ ਜ਼ਿਆਦਾ ਸਾਡੇ ਵੋਲੰਟੀਅਰਸ ਲੱਗੇ ਨੇ ਬਾਹਰ ਰੋਜ਼ ਜਾਂਦੇ ਡੋਰ ਨਾਕਿੰਗ। 8 ਸਾਲਾਂ ਦੇ ਵਿੱਚ ਕਾਫੀ ਲੋਕਾਂ ਨੂੰ ਆਪਾਂ ਅਪਰੋਚ ਕੀਤਾ, ਕੰਟੈਕਟ ਕੀਤਾ, ਕੰਮ ਕੀਤੇ ਲੋਕਾਂ ਦੇ। ਸੋ ਵੀ ਨੋ ਕਿ ਬਹੁਤ ਵਧੀਆ ਚੱਲ ਰਿਹਾ, ਪਰ ਹੁਣ ਦੇਖੋ ਵੋਟਰਾਂ ਦੇ ਹੱਥ 'ਚ ਸਾਡਾ ਰੈਕੋਰਡ ਵੇਖਣਗੇ, ਦੂਜੇ ਕੈਂਡੀਡੇਟਸ ਦੇ ਰੈਕੋਰਡ ਵੇਖਣਗੇ, ਉਹਨਾਂ ਨੇ ਡਿਸਾਈਡ ਕਰਨਾ। ਐਬਸੋਲੂਟਲੀ। ਗੁਰਪ੍ਰੀਤ ਜੀ, ਪਿਛਲੇ ਦਿਨੋਂ ਬਰੈਂਪਟਨ ਦੇ ਸਿਟੀ ਕਾਉਂਸਿਲ ਦੇ ਵਿੱਚ ਕਾਫੀ ਆਪਣੇ ਪੰਜਾਬੀ 'ਚ ਕਹੀਏ ਤੇ ਡਰਾਮੇ ਬਹੁਤ ਹੋਏ ਨੇ। So we as the media also come across a lot of voters across the city and citizens that are looking at what is happening at the council. Normally the council works in coordination with the different councillors, the mayor and the regional councillors, but पिछले दिनों काफ़ी कुछ देखा गया। The first thing that comes to a citizen is कि ये आपस च लड़ते रहणगे ते साडा काम किवें होऊगा? ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ? ਗੁੱਡ ਪੁਆਇੰਟ। ਐਂਡ ਸੋ ਇਸ ਕਰਕੇ ਤੁਸੀਂ ਦੇਖਦੇ ਪਏ ਹੋ ਕਿ ਆਈ ਥਿੰਕ ਹੁਣ ਥੋੜ੍ਹਾ ਜਿਹਾ ਟੋਨ ਡਾਊਨ ਹੋਇਆ ਸਾਰਾ ਕੁਝ। ਆਪਣੇ ਸਾਰੇ ਜਿਹੜੇ ਕਾਉਂਸਲਰਸ ਨੇ ਆਪਣੇ ਇਲੈਕਸ਼ਨ 'ਤੇ ਫੋਕਸ ਕਰ ਰਹੇ ਨੇ। ਸਿਟੀਜ਼ਨਸ ਆਪਣੇ ਜਿਹੜੇ ਬਰੈਂਪਟਨ ਦੇ ਵਾਸੀ ਚਾਹੁੰਦੇ ਨੇ ਕਿ ਕਿ ਉਹਨਾਂ ਦੇ ਕੰਮ ਹੋਣ। ਬਟ ਆਈ ਥਿੰਕ ਰਾਈਟ ਨਾਓ, ਜਦੋਂ ਮੈਂ ਆਪਣੇ ਪਰਸਨਲੀ ਬਾਰੇ ਗੱਲ ਕਰਦਾ, ਜਿਹੜੇ ਵੀ ਆਪਾਂ ਵਾਅਦੇ ਕੀਤੇ ਸਨ ਉਹ ਪੂਰੇ ਹੋਏ ਨੇ। ਫੋਰ ਐਗਜ਼ਾਮਪਲ ਵਨ ਵੀ ਸੈਟ ਗੁੱਡ ਟ੍ਰਾਂਜ਼ਿਟ, ਬੱਸਾਂ ਫ੍ਰੀ ਕਰਾਈਆਂ ਆਪਣੇ ਬਜ਼ੁਰਗਾਂ ਵਾਸਤੇ। ਡਾਇਰੈਕਟ ਬੱਸ ਲਾਈਨ ਆਪਾਂ ਸ਼ੁਰੂ ਕਰਵਾਈ, ਜਿਹੜੀ ਹੁਣ ਵਾਰਡ 9-10 ਤੋਂ ਲੈ ਕੇ ਸਿੱਧੀ ਏਅਰਪੋਰਟ ਨੂੰ ਜਾਂਦੀ ਹੈ। ਅਸੀਂ ਹੁਣ ਅਫੋਰਡੇਬਿਲਿਟੀ ਜਦੋਂ ਆਪਾਂ ਗੱਲ ਕਰਦੇ ਹਾਂ, ਮੇਕਿੰਗ ਇਟ ਈਜ਼ੀਅਰ ਆਪਣੇ ਲੋਕਾਂ ਨੂੰ ਆਪਣੀ ਬੇਸਮੈਂਟ ਨੂੰ ਰੈਨੋਵੇਟ ਕਰਾਉਣ ਵਾਸਤੇ। ਸੋ ਮੈਂ ਹੀ ਪਾਸ ਕਰਾਇਆ ਸੀਗਾ ਰੀਜਨ ਦੇ ਵਿੱਚ ਇੱਕ ਲੋਨ ਪ੍ਰੋਗਰਾਮ, ਜਿੱਥੇ $30,000 ਤੁਹਾਨੂੰ ਮਿਲਦਾ ਵਿਆਜ ਤੋਂ ਬਿਨਾਂ, ਤੇ 10 ਸਾਲ ਤੁਹਾਨੂੰ ਦਿੰਦੇ ਆ, ਤੇ ਕਾਫੀ ਲੋਕਾਂ ਨੇ ਇਹਦਾ ਫਾਇਦਾ ਵੀ ਚੁੱਕਿਆ ਹੈਗਾ। ਤੇ ਆਪਣੇ thousands of jobs, looking at countryside ਤੇ 410 ਤੇ about 1,000 jobs coming there, thousands more coming Coleraine countryside। ਸਾਡੀ ਡਾਇਰੈਕਟਲੀ ਗੱਲਬਾਤ ਹੈ ਆਪਣੇ ਬਿਜ਼ਨਸ ਕਮਿਊਨਿਟੀ ਦੇ ਨਾਲ। ਐਂਡ ਸੋ ਕੰਮ ਕਈ ਵਾਰ ਹੁਣ ਇੱਦਾਂ ਹੁੰਦਾ ਭਾਜੀ, ਲੜਾਈ ਹੁੰਦੀ ਹੈ ਕਾਉਂਸਲ ਹਰ ਇੱਕ ਗਰੁੱਪ ਦੇ ਵਿੱਚ, ਫੈਮਿਲੀ ਦੇ ਵਿੱਚ ਥੋੜ੍ਹੀ ਬਹੁਤੀ ਗੜਬੜ ਹੋ ਜਾਂਦੀ ਹੈ, ਪਰ ਆਮ ਗਲੈਡ ਇਟਸ ਸੈਟਲਡ। ਅਸੀਂ ਹੁਣ ਇਲੈਕਸ਼ਨ 'ਤੇ ਫੋਕਸ ਕਰ ਰਹੇ ਹਾਂ, ਪਰ ਜਿਹੜੇ 4 ਸਾਲ ਨੇ ਜਿਹੜੇ ਕੰਮ ਹੋਣ ਵਾਲੇ ਸੀਗੇ ਉਹ ਫਰਮ ਆਰ ਪਰਸਪੈਕਟਿਵ ਉਹ ਪੂਰੇ ਹੋਏ ਸਾਰੇ। ਸੋ ਕਹਿਣ ਦਾ ਭਾਵ ਇਹ ਹੈਗਾ ਕਿ ਜਿਹੜੀ ਲੜਾਈਆਂ ਚੱਲਦੀ ਰਹਿੰਦੀ ਹੈ, ਬਟ ਉਹਦੇ ਕਰਕੇ ਕੋਈ ਕੰਮ 'ਤੇ ਅਸਰ ਨਹੀਂ ਪਿਆ। ਨੰਬਰ 1 ਕੰਮ ਜਿਹੜੇ ਆਪਾਂ ਪ੍ਰੋਮਿਸ ਕੀਤੇ, ਵਾਅਦੇ ਕੀਤੇ ਹਨ, ਉਹ ਸਾਰੇ ਪੂਰੇ ਤੇ ਕੰਪਲੀਟ। ਤੇ ਪਹਿਲਾਂ ਤਾਂ ਮੈਂ ਭੁੱਲ ਗਿਆ, ਬਟ ਬਹੁਤ ਬਹੁਤ ਮੁਬਾਰਕਾਂ, ਤੁਸੀਂ ਸਾਰੇ ਰਲ ਕੇ ਜਿਹੜਾ ਇੱਕ ਪੁਲਿਸ ਸਟੇਸ਼ਨ ਵਾਰਡ 9 ਐਂਡ 10 ਦੇ ਵਿੱਚ ਸੈਟਲਾਈਟ ਪੁਲਿਸ ਸਟੇਸ਼ਨ ਦਾ ਕੱਲ ਤੁਸੀਂ ਜਿਹੜਾ ਇਨੋਗ੍ਰੇਸ਼ਨ ਕੀਤਾ ਸੀ, ਮੈਂ ਆਪ ਵੀ ਉੱਥੇ ਆਇਆ ਸੀਗਾ ਜੀ। ਸੋ ਮੁਬਾਰਕਾਂ ਤੁਹਾਨੂੰ ਵੀ, ਤੇ ਵਾਰਡ 9 ਐਂਡ 10 ਦੇ ਜਿਹੜੇ ਆਪਣੇ ਰਿਹਾਇਸ਼ੀ ਹੈਗੇ ਉਹਨਾਂ ਨੂੰ ਵੀ ਮੁਬਾਰਕਾਂ। ਤੇ ਤੁਹਾਡੇ ਇੱਕ ਜਿਹੜੇ ਜਿਹਨੂੰ ਘੋਸ਼ਣਾ ਪੱਤਰ ਕਹਿੰਦੇ ਆ, ਉਹਦੇ ਵਿੱਚ ਇੱਕ ਫੁੱਲ ਫਲੇਜ ਡਿਵੀਜ਼ਨ ਪੁਲਿਸ ਸਟੇਸ਼ਨ ਡਿਵੀਜ਼ਨ ਦਾ ਹੈਗਾ, ਉਹ ਕਦੋਂ ਤੱਕ ਉਮੀਦ ਹੈਗੀ ਹੈ ਹੋ ਜਾਣ ਦੀ? ਸੋ ਭਾਜੀ, I'll preface that by saying ਕਿ ਸਾਡੀ ਹੁਣ ਜਿਹੜਾ ਪੁਲਿਸ ਸਟੇਸ਼ਨ ਬਾਰੇ ਤੁਸੀਂ ਗੱਲ ਕੀਤੀ ਹੈ ਜੀ, ਬਹੁਤ ਔਖੇ ਤਰੀਕੇ ਦੇ ਨਾਲ ਅਸੀਂ ਪਾਸ ਕਰਾਇਆ ਸੀ, ਕਿਉਂਕਿ ਰਾਈਟ ਨਾਓ ਪੀਅਰ ਪੁਲਿਸ ਦੇ ਬਜਟ ਇਸ਼ੂਜ਼ ਨੇ।
ਅਸੀਂ ਉਹਨਾਂ ਨੂੰ ਅਪਰੋਚ ਕੀਤਾ, ਕਹਿੰਦੇ ਵੀ ਕੈਨ ਅਫੋਰਡ ਇਟ। ਅਸੀਂ ਉਹਨਾਂ ਨੂੰ ਕਿਹਾ ਕਿ 2.5 ਲੱਖ ਬੰਦਾ ਰਹਿੰਦਾ ਬ੍ਰੈਮਲੀ ਰੋਡ ਤੋਂ ਈਸਟ, ਉੱਥੇ ਕੋਈ ਡਿਵੀਜ਼ਨ ਨਹੀਂ, ਕੋਈ ਸਟੇਸ਼ਨ ਨਹੀਂ, ਕੋਈ ਬਿਲਡਿੰਗ ਵੀ ਨਹੀਂ ਜੀ। ਸੋ ਵੀ ਟੁਕ ਇਟ ਅਪਨ ਆਰ ਓਨ ਹੈਂਡਸ। ਅਸੀਂ ਪਾਸ ਕਰਾਇਆ ਰੀਜਨ ਕੋਲੋਂ ਤੇ ਸਿਟੀ ਕੋਲੋਂ ਫੰਡਸ, ਆਪਾਂ ਆਪ ਦਿੱਤੇ ਆਲਮੋਸਟ $500,000 ਸਪੇਸ ਜਗ੍ਹਾ ਅਸੀਂ ਆਪ ਦਿੱਤੀ ਹੈ ਗੋਲਡ ਮੈਡੋਜ਼ ਕਮਿਊਨਿਟੀ ਸੈਂਟਰ 'ਚ, ਤੇ ਵੀ ਪਾਸ ਇਟ ਕਿਉਂਕਿ ਲੋੜ ਹੈ। ਜਿਹਦੇ ਨਾਲ ਵੀ ਗੱਲ ਕਰੀਏ ਉਹ ਕਹਿੰਦੇ ਕਿ ਗੁਰਪ੍ਰੀਤ ਅਸੀਂ ਸਕੇਅਰਡ ਕਾਰ ਥੈਫਟਸ, ਕਾਰ ਜੈਕਿੰਗਸ, ਬ੍ਰੇਕ ਐਂਡ ਐਂਟਰੀਜ਼ ਤੋਂ। ਸੋ ਇਹ ਜਿਹੜਾ ਪੁਲਿਸ ਸਟੇਸ਼ਨ ਹੈ ਇਹ ਪਹਿਲਾ ਸਟੈਪ ਹੈ। ਅਗਲੇ ਟਰਮ ਦੇ ਵਿੱਚ ਅਸੀਂ ਕੀ ਕਰਨਾ, ਅਸੀਂ ਫੁੱਲ ਡਿਵੀਜ਼ਨ ਅਸੀਂ ਪਾਸ ਕਰਾਉਣਾ, ਤੇ ਇਹਦੇ ਨਾਲ ਕੀ ਹੋਊਗਾ ਕਿ ਈਜ਼ੀ ਐਕਸੈਸ ਆਪਣੇ ਪੁਲਿਸ ਆਫਿਸਰਸ ਵਾਸਤੇ ਟੂ ਗੋ ਐਨੀਵੇਅਰ ਇਨ ਵਾਰਡਸ 9, 10, 8 ਜਿਹੜਾ ਆਪਣਾ ਬਰੈਂਪਟਨ ਦਾ ਈਸਟ ਵਾਲਾ ਪਾਸਾ। ਰਾਈਟ ਨਾਓ ਲੋਕਾਂ ਦੀ ਕੰਪਲੇਂਟ ਜਦੋਂ ਅਸੀਂ ਕਾਲ ਕਰਦੇ ਘੰਟਾ ਲੱਗਦਾ, 2 ਘੰਟੇ ਲੱਗਦੇ, ਕਈ ਵਾਰੀ ਆਉਂਦੇ ਹੀ ਨਹੀਂ। So we want to make sure that response time is there, the ਜਿਹੜੀ police presence ਵੀ ਉੱਥੇ ਹੋਵੇ, but ਨਾਲ ਦੇ ਨਾਲ we want to, like I said, make sure that give our residents a feeling of comfort. ਭਾਜੀ ਜਿਹੜੇ ਪੁਲਿਸ ਆਉਂਦੇ ਨਹੀਂ, 2 ਘੰਟੇ ਲੱਗਦੇ ਆ, ਬਹੁਤ ਹੀ ਪ੍ਰੈਕਟੀਕਲ ਆਸਪੈਕਟ ਤੁਸੀਂ ਦੱਸਿਆ, ਉਹਦਾ ਤਾਲੁਕ ਜਿਹੜਾ ਹੈਗਾ ਉਹ is it something to do with the building or ਜਿਹੜੇ ਪੁਲਿਸ ਆਫਿਸਰਸ ਦੀ ਤਾਦਾਦ ਘੱਟ ਹੈਗੀ ਆ ਉਹਦੇ ਕਰਕੇ ਹੈਗਾ? It's combination. It's a combination. ਦੇਖੋ ਜੀ, you have to, like we call it the footprint, ਜਿੱਥੇ presence ਹੈਗੀ ਹੈ। Right now, East End ਦੇ ਵਿੱਚ presence ਹੈ ਨਹੀਂ, and it's very simple. If you're closer by, you can react quicker. You can be there more often. ਜਦੋਂ paperwork ਕਰਨਾ ਹੁੰਦਾ ਕਿਸੇ ਪੁਲਿਸ ਆਫਿਸਰ ਨੇ, he doesn't have to go 21 division. ਹੁਣ 21 division ਤੋਂ ਲੈ ਕੇ ਜਿਹੜਾ ਸਿਟੀ ਸੈਂਟਰ ਤੇ ਹੈ ਮੇਫੇਅਰ ਦੇ 50 ਤੱਕ 45 ਮਿੰਟ ਲੱਗਦੇ ਟ੍ਰੈਫਿਕ ਦੇ ਵਿੱਚ, ਰਾਈਟ, ਐਂਡ ਸੋ ਦੈਟਸ ਅਨਐਕਸੈਪਟੇਬਲ। ਐਂਡ ਸੋ ਬਿਲਡਿੰਗ ਵੀ ਹੋਣੀ ਚਾਹੀਦੀ ਹੈ, ਆਫਿਸਰਸ ਵੀ ਹੋਣੇ ਚਾਹੀਦੇ। there is more calls than there are police officers, right? And so we need, ਸਾਡੇ ਚੀਫ ਸਾਨੂੰ ਦੱਸਦੇ ਕਿ ਜੇ ਆਪਾਂ ਪੂਰੇ ਈਵਨ ਸਰਵਿਸ ਲੈਵਲ ਤੇ ਪਹੁੰਚਣਾ ਆਪਾਂ ਜੇ ਚਾਹੀਏ, ਸਾਨੂੰ 250 ਹੋਰ ਪੁਲਿਸ ਆਫਿਸਰ ਹਾਇਰ ਕਰਨਾ ਪੈਣਾ। ਇਹ ਵੀ ਸਾਡਾ ਇੱਕ ਗੋਲ ਹੈਗਾ to get to that even service level. So you need 250 odd new police officers. ਤੇ ਉਸ ਫਰੰਟ ਤੇ ਸਿਟੀ ਕੀ ਕਰਦੀ ਪਈ ਹੈ ਤੇ ਪ੍ਰੋਵਿੰਸ਼ੀਅਲ, ਕਿਉਂਕਿ ਇਸ ਪ੍ਰੋਗਰਾਮ ਦੇ ਰਾਹੀਂ ਆਪਾਂ ਲੋਕਾਂ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਸਾਰੀ ਕੋਈ ਜਿਹੜੀ ਮੈਟਰ ਹੈਗੀ ਹੈ ਸਿਟੀ ਦੇ ਹੱਥ 'ਚ ਨਹੀਂ ਹੋ ਸਕਦੀ ਹੈ, ਪ੍ਰੋਵਿੰਸ ਦਾ ਵੀ ਉਹਦੇ ਵਿੱਚ ਬਹੁਤ ਬੜਾ ਯੋਗਦਾਨ ਹੋਣਾ ਚਾਹੀਦਾ ਹੈਗਾ। ਕਿ ਇਸੇ ਰਾਹੀਂ ਆਪਾਂ ਪ੍ਰੋਵਿੰਸ਼ੀਅਲ ਲੀਡਰਸ ਜਿਹੜੇ ਚੁਣ ਕੇ ਆਏ ਆ ਉਹਨਾਂ ਦੇ ਵੀ ਕੰਨ ਫੜੀਏ ਆਪਾਂ ਤੇ ਉਹਨਾਂ ਨੂੰ ਵੀ ਪੁੱਛੀਏ ਕਿ ਵੀ what you guys are doing. Absolutely. So you make some great points, and so the region, ਕਿਉਂਕਿ regional council city ਤੇ ਫਿਰ region ਤੇ ਬੈਂਦਾ, region approves the police budget. So regional council ਤੇ ਆਪਾਂ next term ਵਿੱਚ definitely ਆਪਾਂ ਬੈਠਾਂਗੇ ਤੇ we'll have a discussion on how we can achieve these budgetary goals. Because the crime has gone up to the level, ਭਾਜੀ ਸੱਚੀ ਗੱਲ ਮੈਂ ਤੁਹਾਨੂੰ ਦੱਸਾਂ, I live in Brampton, Ward 9 and 10, I live in there too, ਕਿ ਲੋਕੀ ਹੁਣ ਇਹ ਕਹਿਣ ਲੱਗ ਪਏ ਕਿ ਬਰੈਂਪਟਨ 'ਚ ਹੁਣ ਰਹਿਣਾ ਨਹੀਂ, ਹੁਣ ਰਹਿਣਾ ਔਖਾ ਹੋ ਗਿਆ। ਇਹ ਸਭ ਤੋਂ ਘਟੀਆ ਚੀਜ਼ ਹੋ ਸਕਦੀ ਹੈ ਕਿਸੇ ਵੀ ਕਾਉਂਸਲ ਵਾਸਤੇ, ਕਿਸੇ ਵੀ ਸਿਟੀ ਦੇ ਐਡਮਿਨਿਸਟ੍ਰੇਸ਼ਨ ਵਾਸਤੇ, ਕਿ ਉਹਦੇ ਸਿਟੀਜ਼ਨ ਨੂੰ ਉਸ ਸਿਟੀ ਦੇ ਵਿੱਚ ਰਹਿਣਾ ਔਖਾ ਲੱਗਣ ਲੱਗ ਪਏ, ਰਾਈਟ? ਦੇਖੋ, we pay for a certain lifestyle, and we pay for excess, to invest in a certain city, certain neighborhood, and you should never feel scared to live there. And so we've heard it loud and clear from the residents, and so one of our goals is to make them safe। ਇਹ ਸਾਡੇ ਪਲਾਨ ਦੇ ਵਿੱਚ ਇੱਕ ਹੋਰ ਵੀ ਐਸਪੈਕਟ ਹੈਗਾ ਜਿਹੜੇ CCTV ਕੈਮਰਾਸ ਨੇ ਜੀ। ਇਹ ਕਈ ਜਿਹੜੇ ਹੌਟ ਸਪੌਟਸ ਨੇ ਜਿੱਥੇ ਹੁਣ ਐਟ ਰਿਸਕ, ਹਾਈ ਰਿਸਕ ਏਰੀਆਜ਼ ਨੇ, ਉਹ ਮੈਂ ਚਾਹੁੰਦਾ ਕਿ ਉੱਥੇ ਇਹ ਕੈਮਰਾਸ ਲੱਗਣ। ਸੋ ਵੀ ਕੀਪ ਐਨ ਆਈ ਔਨ ਥਿੰਗਸ। ਇਹ ਇੱਕ ਡਿਟਰੈਂਟ ਵੀ ਹੁੰਦਾ ਕਿ ਲੋਕਾਂ ਇਹ ਕ੍ਰਿਮੀਨਲਸ ਨੂੰ ਪਤਾ ਹੋਊਗਾ ਕਿ ਇੱਥੇ ਕੈਮਰੇਜ਼ ਨੇ, ਆਪਾਂ ਇੱਥੇ ਅਵੋਇਡ ਕਰੀਏ ਕ੍ਰਾਈਮਸ ਕਮਿਟ। ਰਾਈਟ। ਸੋ ਭਾਜੀ ਇਹ ਤਾਂ ਬਹੁਤ ਹੀ ਤੁਸੀਂ ਹੋਪ ਦਿੱਤੀ ਹੈ ਇੱਕ ਤਰੀਕੇ ਨਾਲ, ਕਿ ਆਈ ਲਾਈਕ ਦਾ ਫੈਕਟ ਕਿ ਤੁਸੀਂ ਦੱਸਿਆ ਕਿ ਵੀ ਡੋਂਟ ਲਾਈਕ ਪੀਪਲ ਟੂ ਫੀਲ ਕਿ ਵੀ ਅਸੀਂ ਸਿਟੀ ਛੱਡ ਕੇ ਜਾਈਏ। ਸੋ ਇਹ ਹੋਪ ਬਹੁਤ ਜ਼ਰੂਰੀ ਹੁੰਦੀ ਹੈ, ਸਪੈਸ਼ਲੀ ਫਰੋਮ ਦ ਇਲੈਕਟਡ ਮੈਂਬਰਸ ਲਾਈਕ ਯੂ, ਐਂਡ ਗੋਇੰਗ ਫॉर ਰੀ-ਇਲੈਕਸ਼ਨ ਆਫ ਰੀਜਨਲ ਕਾਉਂਸਲਰ ਅਗੇਨ ਫॉर ਵਾਰਡ 9 ਐਂਡ 10। ਹੁਣ ਥੋੜ੍ਹੇ ਜਿਹੇ ਹੋਰ ਆਪਾਂ ਜਿਵੇਂ ਵੋਟਰਸ ਦੇ ਜਾਂ ਸਿਟੀਜ਼ਨਸ ਦੇ ਕੰਸਰਨ ਨੂੰ ਡਿਸਕਸ ਕਰੀਏ ਭਾਜੀ, ਤੇ
ਹੁਣ ਜਿਵੇਂ ਸਿਆਲ ਆਉਣ ਵਾਲਾ ਆ, ਜਿਵੇਂ ਵਿੰਟਰ, ਉਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਸਨੋ ਦੀ। ਵੈਨਐਵਰ ਦੇਰ ਇਜ਼ ਅ ਹਿਊਜ ਸਨੋ ਪਾਈਲ ਅਪ, ਸਿਟੀ ਦੇ ਜਿਹੜੇ ਸਨੋ ਪਲਾਵਰ ਆਉਂਦੇ ਆ ਉਹ ਇੱਕ ਬੰਨੀ ਜੀ ਬਣਾ ਕੇ ਚਲ ਜਾਂਦੇ ਆ ਉਹ ਸਾਈਡਾਂ ਤੇ। ਐਂਡ ਬਾਈ ਦ ਟਾਈਮ ਦ ਪਰਸਨ ਕਮਸ ਬੈਕ ਹੋਮ ਫਰੋਮ ਵਰਕ, ਐਂਡ ਉਹ ਜਿਵੇਂ ਠੰਡੀਆਂ ਹਵਾਵਾਂ ਜਿਹੜੀ ਉਹਨੂੰ ਬਰਫ਼ ਆਈਸ ਦੇ ਵਿੱਚ ਤਬਦੀਲ ਕਰ ਦਿੰਦੀ ਹੈ, ਉਹਨੂੰ ਭੰਨਣਾ ਪੈਂਦਾ ਆ। ਐਂਡ ਯੂ ਨੋ ਵਾਟ ਆਈ ਐਮ ਟਾਕਿੰਗ ਅਬਾਊਟ, ਇਟਸ ਐਨ ਅਮੇਜ਼ਿੰਗ thing that is happening in Brampton, but it's tiresome and it is very very big concern of the citizens. ਉਹਦੇ ਬਾਰੇ ਇੱਕ ਵਿੰਡਰੋ ਕੁਝ ਕਲੀਨਿੰਗ ਦੀ ਹੁੰਦੀ, ਮੈਨੂੰ ਜ਼ਿਆਦਾ ਨਹੀਂ ਪਤਾ, ਬਟ ਯੂ ਮੈਂਸ਼ਨ ਸਮਵੇਅਰ ਬਿਫੋਰ। ਉਹਦਾ ਬੰਨੀ ਦਾ ਨਾਮ ਵਿੰਡਰੋ ਹੈ। ਅੱਛਾ ਜੀ। ਸੋ ਤੁਸੀਂ ਭਾਜੀ ਆਪਣੀ ਸ਼ਵਲ ਕਰਦੇ ਹੋ ਸਵੇਰੇ ਉੱਠ ਕੇ, ਤੁਸੀਂ ਅੰਦਰ ਚਲ ਜਾਂਦੇ ਹੋ, ਚਾਹ ਚੂ ਪੀ ਕੇ ਤੁਸੀਂ ਬਾਹਰ ਆਉਂਦੇ ਹੋ, ਤੁਸੀਂ ਦੇਖਦੇ ਹੋ ਕਿ ਚਲੋ ਸਟਰੀਟ ਸ਼ਵਲ ਹੋਈ ਹੈ ਪਰ ਉਹ ਬੰਨੀ ਵਿੰਡਰੋ ਬਣਾ ਕੇ ਆਇਆ ਤੇ ਉਹ ਬੰਨੀ ਬਣਾ ਕੇ ਚਲਾ ਗਿਆ, ਤੇ ਤੁਹਾਨੂੰ 2 ਘੰਟੇ ਹੋਰ ਲਾਉਣੇ ਪੈਂਦੇ। ਦਿਸ ਇਜ਼ ਅਨਨੈਸੈਸਰੀ, ਅਨਐਕਸੈਪਟੇਬਲ। ਤੇ ਪਿਛਲੇ ਸਾਲ ਸੁਪਰੀਮ ਕੋਰਟ ਨੇ ਵੀ ਰੂਲ ਕੀਤਾ ਸੀਗਾ ਕਿ ਇਹ ਮਿਊਨਿਸਪੈਲਿਟੀ ਦੀ ਇੱਕ ਰਿਸਪੌਂਸਿਬਿਲਿਟੀ ਹੈ। ਸੋ ਮੈਂ ਇਸ ਟਰਮ ਦੇ ਵਿੱਚ ਮੈਂ ਇਹ ਲਿਆਂਦਾ ਸੀਗਾ, ਪਹਿਲੀ ਵਾਰੀ ਆਪਾਂ ਪੂਰੀ ਰਿਪੋਰਟ ਲਿਆਂਦੀ ਸੀਗੀ ਕਿ ਇਹਦੀ ਕਾਸਟ ਕੀ ਹੋਗੀ। ਪ੍ਰੋਬਲਮ ਇਹ ਹੈ ਕਿ ਸਾਡੀ ਹੁਣ ਫੁੱਲ ਬਜਟ 13 ਮਿਲੀਅਨ ਹੈ। ਜੇ ਆਪਾਂ ਇਸ ਸਰਵਿਸ ਨੂੰ ਐਡ ਕਰਦੇ ਇਸ ਸਾਲ ਵਾਸਤੇ 26 ਮਿਲੀਅਨ ਸਾਡਾ ਬਜਟ ਹੋ ਜਾਣਾ ਸੀਗਾ, ਡਬਲ ਇਟ ਜੀ। ਸੋ 2024 ਦੇ ਵਿੱਚ ਇੱਕ ਸਾਡਾ ਫਿਰ ਦੁਬਾਰਾ ਰਿਨਿਊਅਲ ਆਉਣਾ ਕੰਟਰੈਕਟ ਵਾਸਤੇ, ਕਿਉਂਕਿ 7 ਸਾਲ ਦਾ ਕੰਟਰੈਕਟ ਸੀਗਾ। ਅਸੀਂ ਇਸ ਬਜਟ ਦੇ ਵਿੱਚ ਇਸ ਸਾਲ ਦੇ ਵਿੱਚ 2024 ਦੀ ਬਜਟ ਦੇ ਵਿੱਚ ਪ੍ਰਾਇਓਰਟਾਈਜ਼ ਕੀਤਾ ਕਿ ਇਹ ਜਿਹੜਾ ਵਿੰਡਰੋ ਕਲੀਅਰਿੰਗ ਹੈ, ਇਹ ਜਿਹੜੀ ਬੰਨੀ ਕਲੀਅਰ ਕਰਨਾ, ਇਹ ਪ੍ਰਾਇਓਰਿਟੀ ਹੋਣੀ ਚਾਹੀਦੀ ਹੈ। ਸੋ ਇਟਸ ਸਮਥਿੰਗ ਵੀ ਵਰਕ ਆਨ, ਪਰ ਨਵੇਂ ਕੰਟਰੈਕਟ ਦੇ ਵਿੱਚ ਕਾਫੀ ਇਹ ਚੀਪਰ ਹੋਣਾ। ਓਕੇ ਜੀ। ਸੋ 2024 2023-24 ਦੇ ਵਿੰਟਰ ਦੇ ਵਿੱਚ ਕੋਈ ਉਮੀਦ ਹੈਗੀ ਹੈ ਇਸ ਬੰਨੀ ਦਾ ਜਿਹੜਾ ਪ੍ਰੋਬਲਮ ਵਿੰਡਰੋ ਦਾ ਜਿਹੜਾ ਹੈਗਾ, ਜਾਂ ਫਿਰ ਆਪਾਂ ਨੂੰ ਹੋਰ 1 ਸਾਲ ਵੇਟ ਕਰਨਾ? 2024 ਦੇ ਬਜਟ ਦੇ ਵਿੱਚ ਅਸੀਂ ਜ਼ਰੂਰ, ਲਾਈਕ ਵੀ ਸੈਡ, ਵੀ ਮੇਡ ਅ ਪ੍ਰੋਮਿਸ, ਵੀ ਗੋਇੰ ਟੂ ਗੈਟ ਇਟ ਡਨ। ਓਕੇ ਜੀ। ਹੁਣ ਇੱਕ ਪਾਰਕਸ ਐਂਡ ਰਿਕ੍ਰੀਏਸ਼ਨ ਫੈਸਿਲਿਟੀ ਦੀ ਜਿਹੜੀ ਗੱਲ ਹੁੰਦੀ ਹੈ, ਸਿਟੀ ਦੇ ਹੱਥੇ ਹੈਗੀ ਹੈ ਜਿਹੜੀ ਚੀਜ਼। ਕਈ ਪਾਰਕ ਜਿਹੜੇ ਹੈਗੇ ਆ ਕਮਿਊਨਿਟੀ ਦੇ ਰੈਸੀਡੈਂਟਸ ਦੇ ਆਲੇ ਦੁਆਲੇ ਬਣਿਆ ਭਾਜੀ, ਉਹਦੇ ਵਿੱਚ ਇੱਕ ਕੰਪਲੇਂਟ ਆਉਂਦੀ ਹੈ, ਘਾਹ ਘੱਟ ਨਹੀਂ ਹੁੰਦਾ, ਜਿਵੇਂ ਸਰਵਿਸ ਇਜ਼ ਵੈਰੀ ਪੂਅਰ, 1.5 ਫੁੱਟ ਤੱਕ ਵੀਡਸ ਉੱਗ ਜਾਂਦੇ ਨੇ, ਉੱਥੇ ਨਿਆਣੇ ਖੇਡਦੇ ਆ, ਦੀ ਐਲਰਜੀਜ਼ ਐਂਡ ਆਲ ਦੈਟ, ਸੀਨੀਅਰਸ ਆਰ ਗੋਇੰਗ ਦੇਅਰ। So how can a citizen make sure that these services are done? Like कोई एक बंदा responsible होना चाहिए। हर एक, मैं भी नहीं चाहता भी, कोई भी नहीं चाहता कि everything people call you as a counselor, but like is there a system in place? If there's a problem, who is responsible and where can we reach to that person? So ਸਭ ਤੋਂ ਪਹਿਲਾਂ ਮੈਨੂੰ ਕਾਲ ਕਰ ਸਕਦੇ ਹੋ, it's okay, don't worry ਭਾਈ, ਤੁਸੀਂ ਹਮੇਸ਼ਾ ਅਵੇਲੇਬਲ ਹੁੰਦੇ ਹੋ, ਮੈਨੂੰ ਪਤਾ ਹੈਗਾ, but 311 ਡਾਇਲ ਕਰ ਸਕਦੇ ਹੋ, ਪਰ ਮੈਨੂੰ ਕਾਲ ਕਰ ਸਕਦੇ, is no problem। ਇਹ ਪ੍ਰੋਬਲਮ ਭਾਜੀ ਮਈ ਜੂਨ ਦੇ ਵਿੱਚ ਆਉਂਦੀ ਹੈ ਜ਼ਿਆਦਾ। ਹਾਂਜੀ। ਜਿਹੜੇ ਡੈਂਡੀਲਾਈਨਸ ਪੰਜਾਬੀ ਚ ਪਤਾ ਨਹੀਂ ਜਦੋਂ ਉਗਦੇ ਆ, ਉਦੋਂ ਪ੍ਰੋਬਲਮ ਆਉਂਦੀ ਹੈ ਜ਼ਿਆਦਾ। ਸੋ ਇਸ ਸਾਲ ਦੇ ਵਿੱਚ ਅਸੀਂ ਮਤਲਬ ਕਿ ਪਹਿਲਾਂ 2 ਹਫ਼ਤੇ ਬਾਅਦ ਆਪਾਂ ਕਰਦੇ ਸੀਗੇ, ਵੀ ਸਵਿਚਡ ਟੂ ਅ ਮੰਥ, ਮਹੀਨੇ ਬਾਅਦ ਕਰਦੇ ਸੀਗੇ ਉਸ ਟਾਈਮ ਦੇ ਵਿੱਚ। ਉਸ ਤੋਂ ਬਾਅਦ ਫਿਰ ਠੀਕ ਹੋ ਜਾਂਦਾ, ਰਾਈਟ, ਕਿਉਂਕਿ ਬਹੁਤ ਲੋਕਾਂ ਨੂੰ ਐਲਰਜੀ ਦੀ ਪ੍ਰੋਬਲਮ ਹੁੰਦੀ ਹੈ, ਇਟਸ ਨਾਟ ਦੈਟ ਪਲੇਜ਼ੈਂਟ, ਐਂਡ ਸੋ ਬਟ ਇਟਸ, ਜਦੋਂ ਆਪਾਂ ਟੋਟਲ ਆਪਾਂ ਪਾਰਕਸ ਬਾਰੇ ਗੱਲ ਕਰਦੇ ਹਾਂ, ਆਈ ਥਿੰਕ ਵੀ ਮੈਂਸ਼ਨਡ ਇਟ, we've done a good job in terms of the infrastructure, and ਜਿਨ੍ਹਾਂ ਨੇ ਹੁਣ ਮੰਗਿਆ ਕੁਛ ਪਾਰਕਾਂ ਚੋਂ ਜੀ ਆਪਣੇ ਪਾਰਕ ਵਾਸਤੇ, ਵੀ ਡਿਲੀਵਰਡ ਇਟ। ਜਿਨ੍ਹਾਂ ਨੂੰ ਹੁਣ ਸ਼ੈੱਡ ਚਾਹੀਦੀ ਸੀਗੀ ਜਾਂ ਪਲੇਗਰਾਊਂਡ ਚਾਹੀਦੀ ਸੀਗੀ, ਜਿਨ੍ਹਾਂ ਨੂੰ ਹੁਣ ਇੱਕ ਟਰੈਕ ਅਸੀਂ ਬਲੂਮਸਬਰੀ ਪਾਰਕ ਦੇ ਵਿੱਚ ਬਣਾਈ ਹੈ ਵਾਕ ਕਰਨ ਵਾਸਤੇ, ਸਾਰਿਆਂ ਨੂੰ ਉਹਨਾਂ ਨੂੰ ਜੋ ਵੀ ਰਿਕੁਐਸਟ ਕੀਤੀ ਸੀ ਕੋਈ ਮਿਲਿਆ ਉਹਨਾਂ ਨੂੰ। ਕਈ ਲੋਕੀ ਆਈ ਥਿੰਕ ਥੋੜ੍ਹੇ ਜਿਹੇ ਸਾਨੂੰ ਲੇਟ ਉਹਨਾਂ ਨੇ ਅਪਰੋਚ ਕੀਤਾ ਜੀ। ਐਂਡ ਵੀ ਆਲਵੇਜ਼ ਸੇ ਦਿਸ, ਸਾਨੂੰ ਕਾਲ ਕਰਿਆ ਕਰੋ, ਜਿਹੜੇ ਵੀ ਤੁਹਾਡੀ ਕੋਈ ਮੰਗ ਹੈ, ਰਾਈਟ, ਉਹ ਸਾਨੂੰ ਦੱਸਿਆ ਕਰੋ, ਵੋ ਗੈਟ ਇਟ ਡਨ, ਹੋ ਜਾਊਗਾ ਕੰਮ, ਪਰ ਤੁਹਾਨੂੰ ਕਾਲ ਕਰਨੀ ਪੈਣੀ। ਕਈ ਵਾਰੀ ਸਾਡੇ ਕੋਲ ਅਸੀਂ ਨਹੀਂ ਜਾ ਸਕਦੇ ਹਰ ਇੱਕ ਪਾਰਕ ਦੇ ਵਿੱਚ, ਕਿਉਂਕਿ ਆਈ ਥਿੰਕ ਮੇ ਬੀ 40 ਕੁ ਪਾਰਕ ਨੇ, ਰਾਈਟ, ਆਪਣੇ ਪੂਰੇ ਵਾਰਡ ਦੇ ਵਿੱਚ। ਫਿਰ ਸਾਡੇ ਏਜੰਡਾ ਵੀ ਵਰਕ ਹੁੰਦਾ, little bit of family time and everything, so ਹਰ ਇੱਕ ਪਾਰਕ ਦੇ ਵਿੱਚ ਨਹੀਂ ਜਾ ਸਕਦੇ, ਪਰ ਕਾਲ ਕਰ ਲਿਆ ਕਰੋ ਤੇ ਆਪਾਂ ਤੁਹਾਡੇ ਪਾਰਕ ਆਵਾਂਗੇ ਜ਼ਰੂਰ, ਤੇ ਜੋ ਵੀ ਤੁਹਾਡਾ ਕੁਐਸਚਨ, ਸਵਾਲ, ਇਸ਼ੂ ਹੋਊਗਾ ਆਪਾਂ ਤਾਂ ਸੁਣਾਂਗੇ ਤੇ ਉਹਦਾ ਹੱਲ ਲੱਭਾਂਗੇ।
ਸੋ ਮੈਂ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਆ ਹੈਗੇ ਹੈ ਗੁਰਪ੍ਰੀਤ ਜੀ ਢਿੱਲੋਂ ਸਾਹਿਬ, ਜਿਹੜੇ ਕਿ ਐਗਜ਼ਿਸਟਿੰਗ ਰੀਜਨਲ ਕਾਉਂਸਲਰ। ਇਹ ਬੜਾ ਕ੍ਰਿਸਪ ਮੈਸੇਜ ਇਹਨਾਂ ਨੇ ਦਿੱਤਾ ਹੈਗਾ ਜੀ। ਕਈ ਵਾਰੀ ਅਸੀਂ ਵੀ ਦ ਓਨਸ ਇਜ਼ ਔਨ ਅਸ ਟੂ, ਲਾਈਕ ਅਸੀਂ ਵੀ ਗਰੁੱਪ 'ਚ ਗੱਲਾਂ ਕਰਕੇ ਜਾਂ ਇਹਨਾਂ ਦੇ ਮੱਥੇ ਤੁਹਮਤ ਲਾ ਕੇ ਕਰਦੇ ਨਹੀਂ, ਕੁਛ ਕਰਦੇ ਨਹੀਂ, ਬਟ ਵੀ ਆਲਸੋ ਹੈਵ ਅ ਰਿਸਪੋਂਸਿਬਿਲਿਟੀ। ਅਸੀਂ ਵੀ ਉਹਨਾਂ ਨੂੰ ਚੁੱਕ ਕੇ ਕਾਲ ਕਰਨਾ ਸਾਡੀ ਰਿਸਪੋਂਸਿਬਿਲਿਟੀ ਹੈਗੀ ਹੈ। ਅਤੇ ਜੇ ਉਹ ਕਾਲ ਦਾ ਜਵਾਬ ਨਾ ਆਵੇ, ਫਿਰ ਅਸੀਂ ਜਿਵੇਂ ਮੀਡੀਆ ਰਾਹੀਂ ਅਤੇ ਸੋਸ਼ਲ ਮੀਡੀਆ ਰਾਹੀਂ ਇਹਨਾਂ ਦੇ ਕੰਨ ਫੜ ਸਕਦੇ ਆ। ਵੀ ਕੈਨ ਹੋਲਡ ਦੈਮ ਰਿਸਪੋਂਸੀਬਲ, ਬਟ ਡੂ ਨਾਟ ਜਸਟ ਟਾਕ ਅਮੋਂਗਸਟ ਯੋਰ ਸੈਲਵਸ ਐਂਡ ਪਿਕ ਅਪ ਦੈਟ ਕਾਲ ਐਂਡ ਮੇਕ ਦੈਮ ਅਕਾਊਂਟੇਬਲ। ਇਹ ਬਹੁਤ ਜ਼ਰੂਰੀ ਆ। ਅਤੇ ਜਦੋਂ ਇਲੈਕਟਡ ਮੈਂਬਰ ਆਪ ਕਹਿੰਦਾ ਕਿ ਵੀ ਸਾਨੂੰ ਕਾਲ ਕਰਿਆ ਕਰੋ, ਸੋ ਸਾਨੂੰ ਕਿਹੜੀ ਪ੍ਰੋਬਲਮ ਹੋਣੀ ਚਾਹੀਦੀ ਹੈ ਕਾਲ ਕਰਕੇ ਪੁੱਛਣਾ ਕਿ ਵੀ ਆਹ ਕੰਮ ਕਿਉਂ ਨਹੀਂ ਹੋ ਰਿਹਾ ਅਤੇ ਕਿੱਥੇ ਹੋਊਗਾ ਅਤੇ ਕਦੋਂ ਹੋਊਗਾ। ਹੁਣ ਆਪਾਂ ਜੇ ਹੋਰ ਮੁੱਦੇ ਬਾਰੇ ਗੱਲ ਕਰੀਏ, ਇੱਕ ਯੂਨੀਵਰਸਿਟੀ ਦੀ ਕਾਫੀ ਮਤਲਬ ਡਗ ਫੋਰਡ ਸਾਹਿਬ ਜਿਹੜੇ ਸਾਡੇ ਪ੍ਰੀਮੀਅਰ ਨੇ, ਉਹਨਾਂ ਨੇ ਕੋਈ ਮੈਡੀਕਲ ਸਕੂਲ ਜਾਂ ਯੂਨੀਵਰਸਿਟੀ ਅਪਰੂਵ ਕੀਤੀ ਹੈਗੀ ਹੈ। ਸੋ ਬਰੈਂਪਟਨ ਇਜ਼ ਹੋਪਿੰਗ ਫॉर ਅ ਯੂਨੀਵਰਸਿਟੀ। ਵੇਅਰ ਡੂ ਵੀ ਸਟੈਂਡ ਐਟ ਦੈਟ ਔਨ ਦੈਟ ਪਾਰਟ ਐਂਡ ਵਾਟ ਵੀ ਕੈਨ ਐਕਸਪੈਕਟ ਐਂਡ ਹਾਊ ਵੀ ਕੈਨ ਐਕਸਪੈਕਟ? ਸੋ ਦੋ ਗੱਲਾਂ ਨੇ ਭਾਜੀ। ਇੱਕ ਤਾਂ ਮੈਡੀਕਲ ਯੂਨੀਵਰਸਿਟੀ, ਉਹ ਤੇ ਅਪਰੂਵਡ ਹੈ, ਉਹਦੀ ਲੋਕੇਸ਼ਨ ਦੀ ਗੱਲਬਾਤ ਚੱਲਦੀ ਪਈ ਹੈ। ਮੈਡੀਕਲ ਯੂਨੀਵਰਸਿਟੀ ਦੇ ਨਾਲ ਇਹ ਜਿਹੜਾ ਆਈ ਗੈਸ ਸਾਡਾ ਪਲਾਨ ਹੈ, ਇੱਕ ਬਰੈਂਪਟਨ ਨੂੰ ਇੱਕ ਹੈਲਥ ਐਂਡ ਲਾਈਫ ਸਾਇੰਸਿਸ ਦਾ ਹੱਬ ਬਣਾਉਣ ਵਾਸਤੇ, ਇਟਸ ਅ ਬਿਊਟੀਫੁਲ ਫਿਟ। ਕਿਉਂਕਿ ਹੁਣ ਇੱਥੇ ਜੌਬਸ ਅਟਰੈਕਟ ਹੋਣਗੇ, ਇਕਨੋਮਿਕਲੀ ਬਹੁਤ ਵਧੀਆ ਹੋਊਗਾ। ਜਿਹੜੇ ਬੱਚੇ ਪੜ੍ਹਾਈ ਚਾਹੁੰਦੇ ਨੇ ਮੈਡੀਕਲ ਦੇ ਵਿੱਚ ਫੀਲਡ ਦੇ ਵਿੱਚ, ਦੇ ਹੈਵ ਐਕਸੈਸ ਟੂ ਇਟ ਜੀ। ਉਹ ਤਾਂ ਮੈਡੀਕਲ। ਦੂਜਾ ਨੰਬਰ ਆਪਣਾ ਜਿਹੜਾ ਯੂਨੀਵਰਸਿਟੀ ਹੈ ਅੰਡਰ ਗ੍ਰੈਡ ਵਾਸਤੇ, ਅਤੇ ਉਹ ਸਾਡੀ ਯੂਨੀਵਰਸਿਟੀ ਆਫ ਗੁਆਫ ਦੇ ਨਾਲ ਗੱਲ ਚੱਲਦੀ ਪਈ ਹੈ। ਨੈਗੋਸ਼ੀਏਸ਼ਨਸ ਬਹੁਤ ਇੱਕ ਡੂੰਘੇ ਲੈਵਲ 'ਤੇ ਚੱਲਣ ਡਈਆਂ ਨੇ, ਅਤੇ ਉਮੀਦ ਕਰਦਾ ਕਿ ਛੇਤੀ ਇਹ ਫਾਈਨਲਾਈਜ਼ ਹੋਣਗੇ, ਮੇ ਬੀ ਆਫਟਰ ਦੀ ਇਲੈਕਸ਼ਨ। ਬਟ ਇਟਸ ਇਨ ਅ ਵੈਰੀ ਗੁੱਡ ਸਪਾਟ ਕਿ ਆਪਾਂ ਉੱਥੇ ਜਿਹੜੇ ਉਹਨਾਂ ਦੇ 5000 ਬੱਚਾ ਜਿਹੜਾ ਪੜ੍ਹਦਾ ਆਪਣੇ ਗੁਆਲਫ ਹੰਬਰ ਰੈਕਸਡੇਲ ਦੇ ਵਿੱਚ, ਉਹਨਾਂ ਨੂੰ ਆਪਾਂ ਲੈ ਕੇ ਆਈਏ। ਸੋ ਇਫ ਆਈ ਕੈਨ ਸਮਰਾਈਜ਼ ਇਟ, ਜੇ ਆਪਾਂ ਸ਼ਾਰਟ 'ਚ ਨੂੰ ਸਮਰੀ ਕਰੀਏ, ਅਤੇ ਇਹਦਾ ਔਨ ਪੇਪਰ ਅਪਰੂਵਲ ਹੋ ਚੁੱਕਿਆ ਹੈਗਾ ਯੂਨੀਵਰਸਿਟੀ ਦਾ, ਮੈਡੀਕਲ ਯੂਨੀਵਰਸਿਟੀ ਔਨ ਪੇਪਰ ਡਿਸਕਸ਼ਨਸ ਅਪਰੂਵ ਹੋਈਆਂ ਨੇ। ਬਹੁਤ ਡੀਪ ਲੈਵਲ 'ਤੇ ਗੱਲ ਚੱਲਦੀ ਪਈ ਹੈ, ਐਂਡ ਲਾਈਕ ਆਈ ਸੈਡ ਵੈਰੀ ਸੂਨ ਵੀ ਹੋਪ ਟੂ ਗੈਟ ਦੈਟ ਫਾਈਨਲਾਈਜ਼ਡ। ਸੋ ਇਹ ਕਿਤੇ ਨਾ ਕਿਤੇ ਅੰਡਰ ਕੰਸਟਰਕਸ਼ਨ ਹੈ, ਮਤਲਬ ਇਟਸ ਔਨ ਦ ਵੇ। ਇੱਦਾਂ ਨਹੀਂ ਵੀ ਕਿ ਇੱਕ ਚੁਣਾਵੀ ਝੁਮਲਾ ਬਣ ਕੇ ਰਹਿ ਜਾਵੇ ਅਤੇ ਫਿਰ 4 ਸਾਲ ਬਾਅਦ ਆਪਾਂ ਦੁਬਾਰਾ, ਦੇਰ ਇਜ਼ ਸਮਥਿੰਗ ਹੈਪਨਿੰਗ। ਦੈਟਸ ਵੈਰੀ ਗੁੱਡ ਟੂ ਹੀਅਰ। ਭਾਜੀ ਟੈਕਸਿਸ ਦੀ ਗੱਲ ਕਰੀਏ ਤੇ ਬਰੈਂਪਟਨ 'ਚ ਆਮ ਸ਼ੋਰ ਜਿੱਥੇ ਵੀ ਤੁਸੀਂ ਜਾਂਦੇ ਹੋ ਜਾਂ ਮੈਂ ਜਾਂਦਾ, ਹਰ ਇੱਕ ਪਾਸੇ ਟੈਕਸ ਬਹੁਤ ਜ਼ਿਆਦਾ ਨੇ, ਟੈਕਸ ਬਹੁਤ ਜ਼ਿਆਦਾ ਨੇ। ਉਹਦੇ ਉੱਤੇ ਜਿਹੜਾ ਹੈਗਾ ਸਟੋਰਮ ਵਾਟਰ ਟੈਕਸ ਮੱਥੇ ਮੜ ਦਿੱਤਾ ਗਿਆ। So can we talk about that? Like, is there a way we can mitigate somewhere or reduce it or eliminate that tax? What do you have to say about that? Very good question. So ਜਿਹੜਾ storm water tax ਹੈ, so storm water ਕੀ ਚੀਜ਼ ਹੈ? ਜਦੋਂ ਮੀਂਹ ਪੈਂਦਾ, ਉਹ ਜਿਹੜੇ ਜਿੱਥੇ ਸੂਰਜ ਤੇ ਜਾਂਦੇ ਨੇ, ਉਹ ਇੱਕ ਹਰ ਇੱਕ ਏਰੀਆ ਦੇ ਵਿੱਚ ਐਕਚੁਅਲ ਪੌਂਡ ਹੁੰਦਾ। ਹਾਂਜੀ, ਉਹ ਸਟੋਰਮ ਵਾਟਰ ਮੈਨੇਜਮੈਂਟ ਪੌਂਡ ਕਹਿੰਦੇ ਆਪਾਂ, ਹਰ ਇੱਕ ਏਰੀਆ 'ਚ ਹੁੰਦਾ। ਅਤੇ ਉੱਥੇ ਪਾਣੀ ਜਾਂਦਾ ਜਿਹੜਾ ਰੇਨ ਵਾਟਰ ਹੈ, ਅਤੇ ਉਹ ਆਈ ਗੈਸ ਪ੍ਰੀਵੀਅਸਲੀ ਇਹ ਅੰਡਰ ਆਈ ਗੈਸ ਮੈਨੇਜ ਸੀਗਾ, ਅੰਡਰ ਇਨਵੈਸਟਿਡ, ਅਤੇ ਇਸ ਕਰਕੇ ਹੁਣ ਵੀਵ ਹੈਡ ਟੂ ਪਲੇਸ ਅ ਟੈਕਸ ਔਨ ਪੀਪਲ। ਬਟ ਸਿਟੀ ਦੇ ਹੁਣ ਵੀ ਸੇ ਚਲੋ 0% ਸੀਗਾ ਪ੍ਰੋਪਰਟੀ ਟੈਕਸ ਤੇ ਸਿਟੀ ਦਾ ਪੋਰਸ਼ਨ, ਬਾਕੀ ਦਾ 1.3 ਰੀਜਨ ਤੋਂ 0% ਸਕੂਲ ਦਾ। ਪਰ ਇਹਨਾਂ ਨੇ ਅਸੀਂ ਟੈਕਸ ਲਾਇਆ, ਆਈ ਵੋਟਡ ਅਗੇਂਸਟ, ਇਕੱਲਾ ਸੀਗਾ ਜਿਹਨੇ ਅਗੇਂਸਟ ਵੋਟ ਪਾਈ ਸੀਗੀ, ਕਿ ਉਹ ਟੈਕਸ ਹੁਣ ਰੀਜਨਲ ਵਾਟਰ ਬਿੱਲ 'ਤੇ ਹੈ, ਰਾਈਟ। ਐਂਡ ਸੋ ਮੇਰੇ ਖਿਆਲਾਂ ਦੇ ਵਿੱਚ ਇਹ ਇੱਕ ਅਨਫੇਅਰ ਟੈਕਸ ਸੀ। ਕਾਊਂਸਲ ਕਹੀ ਗਈ ਕਿ ਨੋ ਟੈਕਸ property for tax freeze ਕੀਤਾ। ਮੈਂ ਕਿਹਾ no, not correct. Technically there was a tax, but ਤੁਸੀਂ regional bill ਤੇ ਲਾਇਆ। ਤੇ ਮੈਂ ਇਹੀ ਕਹਿਣ ਡਿਆ ਕਿ listen, with inflation, economy is not going in the right direction right now. Not at all. Mortgage and all this. We have to make sure that ਇਹ ਜਿਹੜੇ hidden taxes ਨੇ, we have to make sure we get rid of them. ਤੇ ਬਾਕੀ ਜਿੱਥੇ ਫਜ਼ੂਲ ਖਰਚ ਆਪਾਂ ਕਰਦੇ ਹਾਂ, let's eliminate that. So ਇਹ ਸਾਡਾ goal ਹੈ। Look at the budget. ਫਜ਼ੂਲ ਟੈਕਸ ਕਿੱਥੇ ਹੈ, ਫਜ਼ੂਲ ਇਨਵੈਸਟਮੈਂਟ ਕਿੱਥੇ ਹੈ, ਖਤਮ। ਕੀਪ ਪੀਪਲਜ਼ ਬਾਟਮ ਲਾਈਨ ਇਨ ਆਰ ਸਾਈਟ। ਤੇ ਟੈਕਸ ਆਪਾਂ
preferably we want to keep it at zero, but as minimal as possible going forward. ਗ੍ਰੇਟ ਭਾਜੀ ਇੱਕ ਤੁਹਾਡੇ ਮੁੱਦੇ 'ਚ ਜਿਵੇਂ ਪ੍ਰੋਕਿਉਰਮੈਂਟ ਐਂਡ ਹਾਇਰਿੰਗ ਆਫ ਬਾਇਲੋ ਰਿਫੋਰਮਸ ਦਾ ਇੱਕ ਮੈਂਸ਼ਨ ਕੀਤਾ ਹੈਗਾ ਜੇ ਤੁਸੀਂ ਸਾਡੇ ਆਡੀਅנס ਨੂੰ ਉਹਦੇ ਬਾਰੇ ਕੋਈ ਰੋਸ਼ਨੀ ਉਹਦੇ 'ਤੇ ਪਾਓ ਤੇ ਵਧੀਆ ਰਹੂਗਾ ਜੀ ਭਾਜੀ ਸੋ ਤੁਸੀਂ ਦੇਖਦੇ ਹੋ ਕਿ ਜਦੋਂ ਵੀ ਕੋਈ ਕੰਸਟਰਕਸ਼ਨ ਹੁੰਦੀ ਕੋਈ ਕੰਟਰੈਕਟ ਮਿਲਦਾ ਬਾਰ-ਬਾਰ ਸੇਮ ਕੰਪਨੀਜ਼ ਨੂੰ ਮਿਲਦੇ ਆ ਤੇ ਵੀ ਵਾਂਟ ਟੂ ਮੇਕ ਸ਼ੋਰ ਕਿ ਇਹ ਟ੍ਰਾਂਸਪੇਰੈਂਸੀ ਹੋਵੇ ਅਕਾਊਂਟੇਬਿਲਿਟੀ ਹੋਵੇ ਤੇ ਫੇਅਰ ਚਾਂਸ ਹੋਵੇ ਸਾਰਿਆਂ ਵਾਸਤੇ ਦੇਖੋ ਹੁਣ ਲੈਟਸ ਜਸਟ ਸੇ ਤੁਹਾਡੀ ਕੋਈ ਕੰਪਨੀ ਹੈ ਤੁਸੀਂ ਵਧੀਆ ਕੰਮ ਕਰਦੇ ਮੇਬੀ ਯੂ ਆਰ ਸਮਾਲ ਤੁਹਾਨੂੰ ਚਾਂਸ ਮਿਲਣਾ ਚਾਹੀਦਾ ਤੁਹਾਡੇ ਰੈਜ਼ੂਮੇ ਤੇ ਇਹ ਆ ਜਾਊਗਾ ਚੈੱਕ ਮਾਰਕ ਸਿਟੀ ਬਰੈਂਪਟਨ ਵਾਸਤੇ ਕੰਮ ਕੀਤਾ ਤੇ ਤੁਸੀਂ ਕਿਤੇ ਹੋਰ ਕਿਸੇ ਹੋਰ ਆਪਣੇ ਮਿਊਨਿਸਪੈਲਿਟੀ ਤੇ ਜਾ ਸਕਦੇ ਹੋ ਯੂ ਕੈਨ ਸੇ ਅਸੀਂ ਕੰਮ ਕੀਤਾ ਤੇ ਇਟ ਬਿਲਡਸ ਯੂਰ ਰੈਜ਼ੂਮੇ ਇਟ ਬਿਲਡਸ ਯੂਰ ਰੈਪੂਟੇਸ਼ਨ ਐਂਡ ਤੁਸੀਂ ਗਾਂ ਸਿਟੀ ਵਾਸਤੇ ਹੋਰ ਵੀ ਕਰ ਸਕਦੇ ਹੋ ਆਈ ਥਿੰਕ ਚਾਂਸ ਮਿਲਣਾ ਚਾਹੀਦਾ ਸਾਰਿਆਂ ਨੂੰ ਐਂਡ ਇਟਸ ਅਨਫੇਅਰ ਕਿ ਲੋਕਲ ਬਿਜ਼ਨੈਸਿਸ ਬਹੁਤ ਵਧੀਆ ਬਹੁਤ ਰਿਸਪੈਕਟਡ ਰੈਪਿਊਟੇਬਲ ਨੇ ਪਰ ਉਹਨਾਂ ਨੂੰ ਚਾਂਸ ਨਹੀਂ ਮਿਲਦਾ ਸੋ ਦੈਟਸ ਪ੍ਰੋਕਿਊਰਮੈਂਟ ਬਾਇਲੌ ਰਿਫੋਰਮ ਦੇਖੋ ਹੁਣ ਸਟੋਰਮ ਵਾਟਰ ਬਾਰੇ ਗੱਲ ਕੀਤੀ ਸਟੋਰਮ ਵਾਟਰ ਦੇ ਕਰਕੇ ਸਾਡੀ ਸਿਟੀ ਕਹਿ ਰਹੀ ਹੈ ਕਿ ਤੁਸੀਂ ਚੌੜੀ ਨਹੀਂ ਬਣਾ ਸਕਦੇ ਆਪਣਾ ਡਰਾਈਵਵੇ ਜੀ ਸਾਰਿਆਂ ਦੇ ਕੋਲ 3-4 ਘਰ ਨੇ ਕਾਰਾਂ ਨੇ ਹਾਂ ਤੇ ਉਹ ਫਿਰ ਜੇ ਤੁਸੀਂ ਚੌੜੀ ਬਣਾਉਂਦੇ ਹੋ ਉਹ ਫਿਰ ਤੁਹਾਨੂੰ ਕਹਿੰਦੇ ਕਿ ਕਟਾਓ ਤੇ ਤੁਹਾਨੂੰ ਟਿਕਟ ਵੀ ਦੇ ਦਿੰਦੇ ਨੇ ਪਰ ਜੇ ਸਾਨੂੰ ਇੰਨੀ ਵੱਡੀ ਪ੍ਰੋਬਲਮ ਹੈ ਸਟੋਰਮ ਵਾਟਰ ਦੀ ਸਿਟੀ ਉਹ ਵੱਡੇ ਜਿਹੜੇ ਬੈਕਯਾਰਡਸ ਨੇ ਵੱਡੀਆਂ ਜਿਹੜੀਆਂ ਪੈਟੀਓਜ਼ ਨੇ ਪੂਰਾ ਲੋਕੀ ਪੇਵ ਕਰਾਉਂਦੇ ਆਪਣੀ ਪੂਰੀ ਬੈਕਯਾਰਡ ਐਂਡ ਦੈਟਸ ਅ ਲਿਟਲ ਬਿਟ ਹਿਪੋਕ੍ਰਿਟਿਕਲ ਯੂ ਆਰ ਅਲਾਉਡ ਟੂ ਡੂ ਦੈਟ ਮੈਂ ਕਿਹਾ ਜੇ ਤੁਹਾਨੂੰ permeable land ਜਿਹੜਾ ਘਾਹ ਉਹ ਚਾਹੀਦਾ there's some in the backyard too right and so we need to adjust to the times ਥੋੜ੍ਹਾ ਜਿਹਾ evolve ਹੋਣਾ ਪੈਣਾ ਸਾਨੂੰ ਕਿ ਦੇਖੋ it's not 1980 anymore ਇੱਕ ਕਾਰ ਹੈ 3-4 ਕਾਰਾਂ ਨੇ ਘਰ ਦੇ ਵਿੱਚ I'm not even saying people who live in the basement the mother, the father, they both go to work. Maybe a couple of kids go to university. Car is a necessity, right? Everybody. It's called necessity, right? So that's where we want to do reform. ਪਰ ਇੱਕ ਬਹੁਤ ਹੀ ਵੱਡੀ ਕੰਸਰਨ ਇੱਕ ਹੋਰ ਜਿਵੇਂ ਆਪਣੇ ਵੋਟਰਸ ਦੀ ਜਾਂ ਸਿਟੀਜ਼ਨਸ ਦੀ ਹੈਗੀ ਆ ਉਹ ਇਹ ਵੀ ਹੈਗੀ ਆ ਕਿ ਆਪਣੇ ਸਿਟੀ 'ਚ ਜਿਵੇਂ ਕਹਿ ਲਓ ਕਿ ਬਾਹਰਲੇ ਸਿਟੀ ਨਾਲੋਂ ਮਿਸਿਸਾਗਾ ਹੋ ਗਿਆ ਜਾਂ ਆਲੇ ਦੁਆਲੇ ਵਾਨ ਹੋ ਗਿਆ ਉਹਦੇ ਨਾਲੋਂ ਸਰਵਿਸਿਸ ਦਾ ਜਿਹੜਾ ਲੈਵਲ ਹੈ ਉਹ ਜਿਵੇਂ ਤੁਸੀਂ ਅਕਾਊਂਟੇਬਿਲਿਟੀ ਦੀ ਗੱਲ ਕੀਤੀ ਆ ਕੋਈ ਵੀ ਸਰਵਿਸ ਹੋਵੇ ਅਪਰੂਵਲ ਦਾ ਲੈ ਲਓ ਜਾਂ ਕੋਈ ਉਹ ਹੋਵੇ ਉਹ ਇੱਕਦਮ ਘੱਟ ਲੈਵਲ ਤੇ ਹੈਗਾ ਤੇ ਵੈਨ ਇਟ ਕਮਸ ਟੂ ਗਿਵਿੰਗ ਆਊਟ ਟਿਕਟਸ ਐਂਡ ਆਲ ਦੈਟ ਸੋ ਕਹਿਣ ਦਾ ਭਾਵ ਹੈਗਾ ਕਿ ਸਿਟੀਜ਼ਨਸ ਆਰ ਬੀਇੰਗ ਆਸਕਡ ਟੂ ਪਰਫਾਰਮ ਦੇਅਰ ਡਿਊਟੀਜ਼ ਕਾ ਕੱਟਣਾ ਹੋਵੇ ਗੱਡੀਆਂ ਇੱਥੇ ਪਾਰਕ ਕਰੋ ਨਹੀਂ ਕਰੋ ਬਟ ਵੈਨ ਇਟ ਕਮਸ ਟੂ ਦ ਸਿਟੀਜ਼ ਜੌਬ ਦੇ ਆਰ ਨਾਟ ਡੂਇੰਗ ਇਟ ਸੋ is there a body within the city council or is there a committee where citizens can participate and they can hold these elected members the employed people in the city accountable for what they are supposed to do? Yeah. So number one, ਜੇ ਤੁਸੀਂ ਆਪਣੇ ਲੋਕਲ ਕਾਉਂਸਲ ਨੂੰ ਕੰਟੈਕਟ ਕਰਨਾ ਡਾਇਰੈਕਟਲੀ ਕਰ ਸਕਦੇ ਹੋ ਸਾਡੀ ਵੈਬਸਾਈਟ ਤੇ ਈਮੇਲਸ ਨੰਬਰਸ ਵੀ ਹੈਗੇ ਨੰਬਰ 2 ਸਾਡੀਆਂ ਹੁਣ ਫॉर ਐਗਜ਼ਾਮਪਲ ਜੇ ਪਾਰਕਸ ਬਾਰੇ ਗੱਲ ਕਰੀਏ ਰਾਈਟ ਸਾਡੀ ਇੱਕ ਚਲੋ ਪਾਰਕਸ ਐਂਡ ਰੈਕ੍ਰੀਏਸ਼ਨ ਦਾ ਜਿਹੜਾ ਡਿਵੀਜ਼ਨ ਹੈ ਉਹ ਕਮੇਟੀ ਮੀਟਿੰਗ ਹੁੰਦੀ ਹੈ ਸਾਰੇ ਕਾਉਂਸਲਰਸ ਉੱਥੇ ਹੁੰਦੇ ਆ ਤੁਸੀਂ ਡੈਲੀਗੇਟ ਕਰ ਸਕਦੇ ਹੋ ਤੁਸੀਂ come and speak and you can talk about what you want to talk about so you can actually go into the city council and delegate yourself you can go into city council talk about anything you want ਤੇ ਜਵਾਬ ਦੇਣਾ ਪੈਂਦਾ ਆਪਣਾ ਉਹਨਾਂ ਕੋਲ ਜਵਾਬ ਮੰਗ ਸਕਦੇ ਹੋ they have to answer ਹਾਂ ਤੇ ਸਿਟੀ ਸਟਾਫ ਵੀ ਆਨਸਰ ਦੇ ਸਕਦੀ ਹੈ ਤੇ ਆਪਣੀ ਕਾਉਂਸਲ ਵੀ ਦੇ ਸਕਦੀ ਹੈ ਬਿਲਕੁਲ ਤੇ ਇੱਕ ਹੋਰ ਕੰਸਰਨ ਦੀ ਗੱਲ ਕਰੀਏ ਆਪਾਂ ਕਿ ਬਰੈਂਪਟਨ ਇਜ਼ ਨੋਨ ਫॉर ਹਾਊਸਿੰਗ ਸੋ ਦ ਬਿਗੇਸਟ ਕੰਸਰਨ ਇਜ਼ ਯਾਰ ਇੱਥੇ ਨਾ ਘਰਾਂ ਦਾ ਹੀ ਬਸ ਕੰਮ ਚੱਲਦਾ ਇੱਥੇ what are we thinking or doing towards attracting more small businesses, more job opportunities in the city of Brampton so people don't have to go and look for the jobs outside far away from the city? So right now ਪਿਛਲੀ ਇਲੈਕਸ਼ਨ ਤੋਂ ਪਿਛਲੀ ਇਲੈਕਸ਼ਨ ਕਿਹੜਾ ਮੇਨ ਮੁੱਦਾ ਸੀਗਾ ਇਹ ਘਰ ਹੀ ਵੇਖਦੇ ਆਪਾਂ ਜੀ you're not hearing that now ਕਿਉਂਕਿ ਪਿਛਲੇ 4 ਸਾਲਾਂ ਦੇ ਵਿੱਚ ਅਸੀਂ ਜੌਬਸ ਤੇ ਕੰਮ ਕੀਤਾ I mentioned it a little bit earlier
1,000 jobs coming in the countryside and airport area. So between countryside and Mayfield, ਉੱਥੇ ਇੱਕ auto park ਹੈ, ਉਹ ਹਾਈ ਐਂਡ ਗੱਡੀਆਂ ਨੇ, ਤੇ ਉਹਨਾਂ ਦੇ ਨਾਲ ਟੈਕਨੀਕਲ ਜੌਬਸ ਕਾਫੀ ਨੇ, ਐਡਮਿਨਿਸਟ੍ਰੇਟਿਵ ਜੌਬ, ਅਕਾਊਂਟਿੰਗ ਜੌਬਸ ਵੀ ਆਉਣਗੀਆਂ। ਆਲਮੋਸਟ 5 ਲੱਖ ਸਕੁਆਇਰ ਫੁੱਟ ਦੀ ਜਿਹੜੀ ਇੱਕ ਫੈਸਿਲਿਟੀ ਆ ਰਹੀ ਹੈ, ਉਹਦੇ ਵਿੱਚ ਕਾਫੀ ਜੌਬਸ ਆਉਣਗੀਆਂ, ਅਬਾਊਟ 500 ਦੇਅਰ ਅਲੋਨ ਉਸ ਏਰੀਆ ਦੇ ਵਿੱਚ। ਸੋ 500 ਦੀ ਆਟੋ ਪਾਰਕ, 500 in that facility. Okay, great. That's good news for Brampton. In terms of Ward 9 and 10, staying on that subject, Coleraine, the countryside there. I worked with a construction company, जिन्ना दा issue सीगा किसी होर municipality च, they wanted to move there. मैं कहा, come here, we'll provide you the opportunities. 250 jobs, again, high-end jobs, accounting, some of these administrative roles, some of these office jobs coming there. Coleraine, the countryside, across the road, 7 industrial buildings, again, thousands of jobs are coming there. Oh, Ward 9 and 10. Now we're talking about small business. We have an economic development team that works with small business to entice them to come here. So there's certain things we do offer them, certain assistance. Now we're talking about the higher level jobs now. We have about 400 jobs coming from MDA. MDA कौन है? ਉਹ ਜਦੋਂ ਤੁਸੀਂ ਫੋਟੋਆਂ ਵੇਖਦੇ ਹੋ NASA ਦੀਆਂ, in space, they make the arm that comes out of the spaceship. So those are really high-tech jobs coming. So at downtown Brampton ਦੇ ਵਿੱਚ cyber security ਇੱਕ hub ਬਣਾਇਆ ਆਪਾਂ ਜੀ। ਇਹ ਸਾਨੂੰ funding federal government ਤੋਂ ਵੀ ਮਿਲੀ ਹੈ in terms of enticing people to come there. So ਜਦੋਂ ਸਾਡਾ downtown develop ਹੋਊਗਾ, ਉਦੋਂ ਆਪਾਂ ਜ਼ਿਆਦਾ jobs ਵੇਖਾਂਗੇ। ਦੋ ਪ੍ਰੋਬਲਮ ਨੇ ਪਰ, ਕਿਉਂਕਿ ਆਪਾਂ ਵੱਡੀਆਂ ਕਿਉਂ ਨਹੀਂ ਵੇਖਦੇ। ਨੰਬਰ 1, ਥੱਲੇ ਇਨਫਰਾਸਟ੍ਰਕਚਰ, ਸੂਅਰ ਸਾਰਾ ਚੇਂਜ ਹੋਣ ਵਾਲਾ, that's happening very soon. Number 2, ਅਸੀਂ flood plains ਚ, so if it rains a lot, like there's like a 200-year or 300-year flood, all the downtown is going to be in water. Water, okay. ਉਹਦਾ ਕੀ ਹੱਲ ਹੈ? ਜਿਹੜੀ ਪਿੱਛੇ ਕ੍ਰੀਕ ਹੈ, ਟੋਬਕੋ ਕ੍ਰੀਕ, ਉਹਨੂੰ ਡਾਈਵਰਟ ਕਰਨਾ। ਸੋ ਉਹਦੇ ਨਾਲ ਕੀ ਹੋਊਗਾ, ਜਦੋਂ ਉਹ ਦੋ ਆਪਾਂ ਸੋਲੂਸ਼ਨਸ ਲੱਭਾਂਗੇ, you'll see more bigger buildings come downtown. And so you'll see cyber security jobs, you'll see administrative jobs. ਹੁਣ Rogers ਉਹ ਰਿਕੁਐਸਟ ਕਰ ਰਹੇ ਕਿ ਆਪਾਂ ਬਹੁਤ ਵੱਡੀ ਬਿਲਡਿੰਗ ਬਣਾਉਣੀ ਚਾਹੁੰਦੇ ਹਾਂ, skyscraper downtown ਦੇ ਵਿੱਚ। So we're working on them with those. So what's the benefit? You don't have to go to downtown Toronto. You don't have to go to downtown Mississauga. You don't go to Markham to have an IT job. You'll have it right in Brampton. Right in Brampton downtown. Wonderful. ਇਹ ਬਹੁਤ ਵਧੀਆ ਨਿਊਜ਼ ਨੇ ਜੀ। ਜਿਵੇਂ ਢਿੱਲੋਂ ਸਾਹਿਬ ਕਹਿ ਰਹੇ ਨੇ ਕਿ a lot of work is being done on the front of job creation. There are certain jobs that are coming in very short period of time, and there's big plans in downtown ਜਿੱਥੇ ਕਿ ਆਪਣੀ high tech jobs ਵੀ ਆਉਗੀ। And it's not that they are not working. It looks like they are working on big plans, and we definitely thank them for that. ਗੁਰਪ੍ਰੀਤ ਜੀ, ਤੁਸੀਂ ਸਟੂਡੀਓ 'ਚ ਆਏ, ਸਾਨੂੰ ਇੰਨਾ ਬਿਜ਼ੀ ਸਕੈਜੂਲ ਚੱਲਦਾ ਪਿਆ ਤੁਹਾਡਾ, ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਖੀਰ 'ਚ ਆਪਣੇ ਸਰੋਤਾਂ ਨੂੰ ਤੁਸੀਂ ਕੀ ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਤੇ ਉਸ ਤੋਂ ਬਾਅਦ ਆਪਾਂ ਪ੍ਰੋਗਰਾਮ ਨੂੰ ਸਭ ਤੋਂ ਪਹਿਲਾਂ ਚੇਤਨ ਜੀ ਤੁਹਾਡਾ ਥੈਂਕਸ ਕਰਦੇ ਹਾਂ, ਤੁਸੀਂ ਤੇ ਮੌਕਾ ਦਿੱਤਾ ਆਪਣੇ ਇਸ਼ੂਜ਼ ਤੇ ਪਲੇਟਫਾਰਮ ਬਾਰੇ ਗੱਲ ਕਰਨ ਵਾਸਤੇ। ਥੈਂਕ ਯੂ ਸੋ ਮਚ। ਤੇ ਆਪਣੇ ਇੱਕ ਮੈਸੇਜ ਸਾਰਿਆਂ ਨੂੰ ਕਿ 24 ਅਕਤੂਬਰ ਨੂੰ VOTING ਪੈਣੀ ਹੈ, ਹੋਣੀ ਹੈ, ਤੇ ਤੁਸੀਂ ਵੋਟ ਜ਼ਰੂਰ ਪਾਓ। 14 ਤੇ 15 ਅਕਤੂਬਰ ਨੂੰ अर्ਲੀ ਐਡਵਾਂਸ VOTING ਹੋਣੀ ਹੈ। ਮੈਂ ਚਾਹੁੰਦਾ ਕਿ ਤੁਸੀਂ ਮੈਨੂੰ ਵੋਟ ਪਾਓ, ਕਿਉਂਕਿ ਸਾਡੇ ਕੋਲ ਰਿਕਾਰਡ ਹੈ। ਵੀ ਹੈਵ accomplished so many different things. ਆਪਾਂ ਗਰਾਊਂਡ ਲੈਵਲ ਤੇ ਪਰਸਨਲ ਬੇਸ ਤੇ ਅਸੀਂ ਤੁਹਾਡੇ ਨਾਲ ਕੰਮ ਕੀਤਾ, ਜੌਬਸ ਕ੍ਰੀਏਟ ਕਰਨ ਵਾਸਤੇ, ਟ੍ਰਾਂਜ਼ਿਟ ਨੂੰ ਇੰਪਰੂਵ ਕਰਨ ਵਾਸਤੇ, ਪਾਰਕ ਇਨਫਰਾਸਟ੍ਰਕਚਰ ਨੂੰ ਵਧੀਆ ਕਰਨ ਵਾਸਤੇ, ਤੇ ਬੱਚਿਆਂ ਦੀ ਹੁਣ ਗਾਂ ਓਪਰਚੁਨਿਟੀਜ਼ ਬਣਾਉਣ ਵਾਸਤੇ। ਪਰ ਉਹ ਤੋਂ ਪਹਿਲਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਭਾਜੀ ਕਿ ਆਪਣੀ ਫੈਮਿਲੀ, ਆਪਣੀ ਸਿਚੁਏਸ਼ਨ ਵੇਖੋ, ਬਾਕੀ ਦੇ ਸਾਰੇ ਕੈਂਡੀਡੇਟਸ ਦਾ ਰਿਕਾਰਡ ਵੇਖੋ, ਉਸ ਕੈਂਡੀਡੇਟ ਨੂੰ ਵੋਟ ਪਾਓ ਜਿਹੜਾ ਤੁਹਾਡੀ ਫੈਮਿਲੀ ਨੂੰ ਤੇ ਤੁਹਾਡੀ ਸਿਚੁਏਸ਼ਨ ਨੂੰ ਬੈਨੀਫਿਟ ਕਰੂਗਾ। ਤੇ ਜੇ ਕਿਸੇ ਨੇ ਸੰਪਰਕ ਕਰਨਾ ਸਾਡੇ ਨਾਲ ਪਰਸਨਲ ਸੈੱਲ ਤੇ ਤੁਸੀਂ ਕਾਲ ਕਰ ਸਕਦੇ ਹੋ 647 863 2510। ਸਾਡੀ ਕੈਂਪੇਨ ਦੀ ਈਮੇਲ info@gurpreetsinghdillon.com ਹੈ ਜੀ। ਥੈਂਕ ਯੂ ਭਾਜੀ। ਮੈਂ ਤੁਹਾਡੀ ਗੱਲ ਨੂੰ ਅੱਗੇ ਵਧਾਉਂਦੇ ਹੋਏ ਸਰੋਤਾਂ ਨੂੰ ਅਗੇਨ ਕਹਿਣਾ ਚਾਹੁੰਦਾ ਕਿ ਵੋਟਿੰਗ ਇਜ਼ ਅ ਵੈਰੀ ਇੰਪੋਰਟੈਂਟ ਥਿੰਗ। ਤੁਸੀਂ ਭਾਜੀ ਨੇ ਜਿਵੇਂ ਆਪਣੀ ਗੱਲ ਰੱਖੀ, ਤੁਸੀਂ ਭਾਜੀ ਨੂੰ ਵੋਟ ਪਾਉਣਾ ਚਾਹੁੰਦੇ ਹੋ, ਉਹਨਾਂ ਨੂੰ ਪਾਓ।
ਜਿੱਦਾਂ ਉਹਨਾਂ ਨੇ ਆਪ ਕਿਹਾ ਕਿ ਰੈਕਰਡਸ ਦੇਖੋ ਆਪਣੇ ਕੈਂਡੀਡੇਟ ਚੁਣ ਕੇ ਤੁਸੀਂ ਜਿਹੜੇ ਵੀ ਲਾਉਣਾ ਚਾਹ, ਬਟ ਵੋਟਿੰਗ ਇਜ਼ ਰਾਈਟ ਆਫ ਦ ਸਿਟੀਜ਼ਨ। 4 ਸਾਲਾਂ 'ਚ ਤੁਹਾਨੂੰ ਇੱਕ ਵਾਰੀ ਮੌਕਾ ਮਿਲਦਾ ਆਪਣੇ ਕੈਂਡੀਡੇਟ ਨੂੰ ਚੁਣਨ ਦਾ। ਪਲੀਜ਼ ਤੁਸੀਂ ਵੋਟ ਕਰਨ ਜ਼ਰੂਰ ਜਾਇਓ। The main election date this year is little bit tricky. It's ਦੀਵਾਲੀ ਦੇ ਦਿਹਾੜੇ ਤੇ ਹੈਗੀ ਆ, ਬਟ ਜਿੱਦਾਂ ਗੁਰਪ੍ਰੀਤ ਜੀ ਨੇ ਕਿਹਾ I think it's 14th and 15th earlier 14th ਤੇ 15th ਹਾਂਜੀ advanced voting ਸੌਕਰ ਸੈਂਟਰ ਤੇ ਜਿਹੜਾ ਹੁਣ ਸੇਵ ਮੈਕਸ ਕਹਿੰਦੇ ਆ ਤੇ ਗੋਰ ਮੈਡਲਸ। ਸੋ 14 ਤੇ 15 ਤਰੀਕ ਨੂੰ ਐਡਵਾਂਸ VOTING ਹੋਗੀ। I think you should go out and vote on 14th and 15th ਤਾਂ ਜੋ ਕਿ ਕਿਸੇ ਦੀਵਾਲੀ ਦੇ ਦਿਹਾੜੇ ਦੇ if you're busy with your family functions and things related to Diwali, you don't miss out, because missing on voting opportunity is not good। ਤੇ ਸਾਡੇ ਵੱਲੋਂ ਵੋਟਰਸ ਦੇ ਜਿਹੜੇ ਸਵਾਲ ਅਸੀਂ ਲੈ ਸਕਦੇ ਸੀ ਲਿਮਿਟਿਡ ਟਾਈਮ ਦੇ ਵਿੱਚ, ਉਹਨੇ ਕਿ ਅਸੀਂ ਲਏ ਆ। ਤੇ ਭਾਜੀ ਨੇ ਆਪਣਾ ਨੰਬਰ ਤੇ ਆਪਣੀ ਕੈਂਪੇਨ ਆਫਿਸ ਦਾ ਐਡਰੈਸ ਵੀ ਦਿੱਤਾ ਹੈਗਾ। ਸੋ ਇਫ ਯੂ ਹੈਵ ਐਨੀ ਕੰਸਰਨ ਔਰ ਕੁਐਸਚਨ ਯੂ ਕੈਨ ਰੀਚ ਆਊਟ ਟੂ ਗੁਰਪ੍ਰੀਤ ਸਿੰਘ ਢਿੱਲੋਂ ਐਟ ਹਿਜ਼ ਨੰਬਰ ਡਾਇਰੈਕਟਲੀ, ਐਜ਼ ਵੈਲ ਐਜ਼ ਇਫ ਵੀ ਹੈਵ ਮਿਸਡ ਆਊਟ ਐਨੀ ਕੁਐਸਚਨਸ ਦੈਟ ਯੂ ਥਿੰਕ ਵੀ ਸ਼ੁੱਡ ਹੈਵ ਕਵਰਡ, ਤੁਸੀਂ ਸਾਨੂੰ ਵੀ ਕੰਟੈਕਟ ਕਰ ਸਕਦੇ ਹੋ। ਮਾਈ ਪਰਸਨਲ ਨੰਬਰ ਇਜ਼ 9059658535। ਇੱਥੇ ਪ੍ਰੋਗਰਾਮ ਨੂੰ ਐਂਡ ਕਰਨ ਤੋਂ ਪਹਿਲਾਂ ਮੈਂ ਪ੍ਰਦੀਪ ਜੀ NRI TV ਦੇ ਜਿਹੜੇ ਕਰਤਾ ਧਰਤਾ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ, ਅਤੇ NRI ਮੈਰਿਜ ਬਿਊਰੋ ਸਰਵਿਸਿਜ਼ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਥੈਂਕ ਯੂ ਸੋ ਮਚ। ਸਤਿ ਸ਼੍ਰੀ ਅਕਾਲ। Indian Sweet Master, a place of fresh Indian, South Indian and Chinese cuisine. Their street food section is uniquely designed to give you the feel that you are eating in actual Indian street. Fine dining with amazing customer service. Beautiful banquet hall for parties and other occasions. Catering and buffet available too. Contact Indian Sweet Master. Indian Sweet Master Express. Appetizing snacks. Fresh and yummy Indian sweets. Delicious cuisine including buffet and catering services. All under one roof. Indian Sweet Master Express. Place your order now.